अस्सलाम वालेकुम फ्रेंड्स, की हाल चाल है तुहाडा? ठीक ठाक हो सारे? तो अज का व्लॉग असी पंजाबी विच बना रहे हैं, मेरे छोटे वीर अमार की फरमाइश से। ठीक है, तो तुसी अज का व्लॉग वेख के मैनू दसना कि तुहानू पंजाबी विच मेरा बोलना कैसा लग्या, अगों मजीद मैनू पंजाबी विच व्लॉग बनाने चाहिए ने या उर्दू विच। ठीक है जी, अपनी राय नाल आगाह करो। ठीक है, कमेंट ब्लॉग विच ते स्टार्ट करने अज का व्लॉग। व्लॉग स्टार्ट होता है कि मैं अज पुर्तगाल विच, अज दिन है जनाब 16 मई का और 23वां रोज़ा है। तो अलहमदुलिल्लाह मेरा 23वां ही रोज़ा है। तो नमाज़ पढ़ी है असर दी, तो हूँ मैं निकलिया वा। मैं क्या थोड़ा जहा जरा वे इतने रोज़ा क्योंकि जरा वे लेट खुलता है तकरीबन 8 बजे, तो 50 मिनट दे रोज़ा इत्थे इफ्तार होंदा है। तो मेरे को ये काफ़ी टाइम है इत्थे, इस वक्त जरा वे 5 का टाइम हो गया। तो मैं आख्या क्यों ना जरा वे थोड़ा जहा वाक कर ली जाए, नाले जरा वे एक व्लॉग बना के, एक वीडियो बना के, तो अपने दोस्तों अपने वीर अपने भरावान शेयर कर दिता जाए। कल का तो मेरा व्लॉग करोना वायरस से आया, करोना वायरस के बारे में मैं तुम्हें दसिया कि इतने पुर्तगाल में किस तरह इन्होंने लॉकडाउन अपना जोड़ा वे वो बाहर निकले ने, किस तरह इन्होंने रिकवर किया। तो हूँ इतने लाइफ जी नॉर्मल हो चुकी है, छोटे कारोबार तो इन्होंने पहले ही खोल दिते है। तकरीबन 4 मई तो छोटे कारोबार इन्होंने खोल दिते है। तो हूँ जोड़े व्डे कारोबार ने जिद रेस्टोरेंट टूरिज्म का शोभा है वो ये खोलन दे जनाब मेरी 18 मई नू। ते 18 मई तू जड़ा वे मुकम्मल इन्हों का काम काज ओपन हो जान दे, लोग जड़े ने इंस्ट्रक्शन फॉलो करते ने, ते जो कोई गवर्नमेंट इन्हों दसदी है उदे उते चलते ने, ते कामयाब भी हो जाते ने। वेखो जी ये मुल्क तरक्की पजीर मुल्क इंज ही नहीं बने है। ठीक है, रूल रेगुलेशन का बड़ा ख्याल रखते ने। ठीक है, ते तां जिहड़ा वे बंदे कामयाब ने। ते तुसी भी रूल रेगुलेशन अपने फॉलो करो, ते इंशाल्लाह मैनूं उम्मीद है साडा मुल्क भी जिहड़ा वे बड़ी जल्दी रिकवर भी हो जाएगा, ते कामयाब भी हो जाएगा। ते जनाब मैं हुण जा रहा वां पार्क दी साइड ते। ठीक है, क्योंकि टाइम स्पेंड करन वास्ते सब तों बेस्ट जिहड़ी थां है ना वो पार्क ही है। ते मैं इतों पार्क में जाता नाले पार्क आप भी उत्थे थोड़ा जहा फिरा टुरांदा, क्योंकि इन्ने दिनों का लॉकडाउन लगन तो बाद ना हुण ते लत्तां भी जुड़ गई ने, ते आख्या तरह लत्तां भी खोल आवीए तुर फिर के। ते दूसरे नंबर ते आवे एक व्लॉग भी बन जाए दा, ते तुहानू दोस्तां नाल भी जिहड़ा वे कुछ अपना इलाका शेयर कर दिया दा। ते ऐ मैं भाई जिथों लंघना वा जनाब ए गड्डिया का शोरूम है, ते ऐ तुसीं वेख लवो बड़ी बड़ी टॉप क्लास की गड्डी इत्थे खलोती है जनाब, ऑडी मर्सिडीज BMW, ठीक है पोर्श, हर किस्म की गड्डी जनाब इस शोरूम विच है खलोती है। अल्लाह पाक सानू सारिया नू गड्डिया वाला करे। ठीक है, अल्लाह तुहानू भी कामयाब करे ते सानू भी कामयाब करे। आए तो इन्हां मुल्कां विच जनाब मेरी मजदूरी करन वास्ती आ, कमाण वास्ती आ। ते हर बंदे दा जितने भी दूसरे मुल्कां विच आए ने उन्हां दी ते कोशिश है ही होंदी है कि असीं जिहड़ा वे ना कोई मेहनत करिए, कोई कमाई करिए, कोई पिछलियां नूं सिद्धियां करिए। ते कुछ जनाब मेरी अपने मुल्कां दा सवारी है, जाहिर है जी जिहड़े बाहर दे मुल्कों पैसा भेजदे ने वो पैसा तुहाडे मुल्कां नूं जिहड़ा वे वो लभदा। ठीक है, वो तुहाडे मुल्कां दी इकानमी सही होंदी है, पाकिस्तान इंडिया दी तरक्की विच जिहड़ा वे ना जिहड़े गैर मुल्की होंदे ने ना दूसरे मुल्कां विच आ के जिहड़े मजदूरी करदे ने उहनां दा बहुत वड्डा हाथ हुंदा है। वेखो जी बाबे भी बेचारे आ के तप के बाहर निकल आए ने, आ के ते कॉफियां पींदे ने ते अपना टाइम स्पेंड करदे ने। ज़ाहिर घर बह बह के बंदा थक जांदा, बोर हो जांदा। ते इह भी बेचारे हुण निकले ने, किन्ना महीना डेढ़ हो गया, मगर यह है कि इहनां दा जिहड़ा मैनु इन्हें रूल फॉलो करके दस दिते ने, डिसिपलिन का इन्होंने मुजाहरा करके दस दिता है। बाकी
ਤੁਹਾਡੇ ਨਾਲ ਰਿਕੁਐਸਟ ਹੈ ਕਿ ਤੁਸੀਂ ਜਿਹੜਾ ਵੇ ਰੂਲ ਫਾਲੋ ਕਰੋ ਅਤੇ ਕਾਮਯਾਬ ਹੋਵੋ। ਅਤੇ ਇਹ ਜਨਾਬ ਮੇਰੀ ਕਾਲਿਆਂ ਦਾ ਇਲਾਕਾ ਹੈ, ਉੱਥੋਂ ਦੀ ਨਿਕਲ ਰਿਹਾ ਵਾਂ, ਥੋੜ੍ਹੀ ਵਾਕ ਵੀ ਹੋ ਜੇ ਇਹਦੀ ਅਤੇ ਵਲੌਗ ਵੀ ਸਾਡਾ ਬਣ ਜਾਵੇ ਦਾ। ਅਤੇ ਮੈਂ ਸਭ ਦੋਸਤਾਂ ਵੀਰਾਂ ਦਾ ਬੜਾ ਸ਼ੁਕਰ ਗੁਜ਼ਾਰ ਹਾਂ ਜਿਨ੍ਹਾਂ ਨੇ ਮੇਰਾ ਵੀਡੀਓ ਪਹਿਲਾਂ ਹੀ ਵੀਡੀਓ ਲਾਇਆ ਆ ਅਤੇ ਬੜਾ ਲਾਇਕ ਕੀਤਾ ਨੇ, ਬੜਾ ਐਪਰੀਸ਼ੀਏਟ ਕੀਤਾ ਨੇ। ਠੀਕ ਹੈ ਜੀ, ਮੈਨੂੰ ਉਮੀਦ ਨਹੀਂ ਆਈ ਕਿ ਮੈਨੂੰ ਇਤਨਾ ਪਿਆਰ ਅਤੇ ਇਤਨੀ ਮੁਹੱਬਤ ਆਪਣੇ ਵੀਰਾਂ ਕੋਲੋਂ ਲੱਭੇਗਾ। ਠੀਕ ਹੈ ਜੀ, ਅਤੇ ਬੜਾ ਅੱਛਾ ਰਿਸਪੋਂਸ ਦਿੱਤਾ ਤੁਸੀਂ ਅਤੇ ਬੜਾ ਸ਼ੁਕਰ ਗੁਜ਼ਾਰ ਹਾਂ ਜੀ ਤੁਹਾਡੀ ਮੁਹੱਬਤ ਦਾ। ਅਤੇ ਇਸੇ ਤਰ੍ਹਾਂ ਇਨਸ਼ਾਅੱਲਾ ਬਣਾਉਂਦਾ ਰਹਾਂਗਾ, ਤੁਹਾਨੂੰ ਪੁਰਤਗਾਲ ਦਿਖਾਉਂਦਾ ਰਹਾਂਗਾ, ਆਪਣੀ ਲਾਈਫ ਦੇ ਬਾਰੇ ਵਿੱਚ ਕੁਛ ਛੋਟਾ ਮੋਟਾ ਦੱਸਦਾ ਰਹਾਂਗਾ, ਨਾਰਮਲ ਰੂਟੀਨ 'ਚ ਕਿਸ ਤਰ੍ਹਾਂ ਅਸੀਂ ਜ਼ਿੰਦਗੀ ਗੁਜ਼ਾਰਨੇ ਹਾਂ। ਠੀਕ ਹੈ ਜੀ, ਇਹ ਬੱਚਿਆਂ ਦਾ ਸਕੂਲ ਹੈ, ਛੋਟੇ ਜਿਹੜੇ ਬੱਚੇ ਹੁੰਦੇ ਨੇ ਨਾ ਜਿਹੜੇ ਕੇ ਜੀ ਤੋਂ ਲੈ ਕੇ ਅਤੇ 3-4-5 ਕਲਾਸ ਤੱਕ, ਉਹਨਾਂ ਬੱਚਿਆਂ ਦਾ ਸਕੂਲ ਹੈ। ਅਤੇ ਸਕੂਲ ਵੀ ਜਿਹੜਾ ਮੈਂ ਨਾ ਹੁਣ ਛੋਟਿਆਂ ਬੱਚਿਆਂ ਦੇ ਓਪਨ ਹੋ ਚੁੱਕੇ ਨੇ, ਐਵੇਂ ਦੇ ਸਕੂਲ ਹੈ। ਅਤੇ ਨਾਰਮਲ ਰੂਟੀਨ 'ਤੇ ਜਿਹੜਾ ਮੈਂ ਨਾ ਆਉਣਾ ਸ਼ੁਰੂ ਹੋ ਗਿਆ। ਆਹ ਪੁਰਤਗਾਲ ਦੀਆਂ ਗਲੀਆਂ ਵੇਖੋ, ਇਹ ਸੜਕਾਂ ਗਲੀਆਂ ਜਿਹੜੀਆਂ ਨੇ ਨਾ ਇਹ ਬਿਲਕੁਲ ਸੇਮ ਜਿਕਣ ਮਰੀ ਹੁੰਦਾ ਨਾ, ਮਰੀ ਅਲਟ ਹਿਸਾਬ ਕਿਤਾਬ ਜੇ, ਇਹ ਚੜ੍ਹਾਈਆਂ ਨੇ ਢਲਾਈਆਂ ਨੇ, ਇਹਨਾਂ ਨੇ ਪਹਾੜੀਆਂ ਨੂੰ ਬਰਾਬਰ ਨਹੀਂ ਕੀਤਾ ਹੈ, ਨੈਚੁਰਲ ਜਿਹੜੀ ਬਿਊਟੀ ਹੈ ਨਾ ਉਹਨੂੰ ਉਹਨਾਂ ਨੇ ਬਰਕਰਾਰ ਰੱਖਿਆ। ਠੀਕ ਹੈ, ਅਤੇ ਜਿਹੜਾ ਵੇ ਇਹਨਾਂ ਨੇ ਬੜੇ ਜ਼ਬਰਦਸਤ ਤਰੀਕੇ ਨਾਲ ਮੇਨਟੇਨ ਕੀਤਾ ਨੇ, ਪਹਾੜੀਆਂ ਦੇ ਉੱਤੇ ਹੀ ਬਿਲਡਿੰਗਾਂ ਬਣਾ ਦਿੱਤੀਆਂ ਨੇ। ਜ਼ਰੂਰੀ ਤਾਂ ਨਹੀਂ ਹੈ ਵਾ ਤੁਸੀਂ ਉਹਨਾਂ ਨੂੰ ਲੈਵਲ ਕਰਕੇ ਹੀ ਜਿਹੜਾ ਵੇ ਉਹਨਾਂ ਦੀ ਬਣਾਓ ਜਾਂ ਉਹਨਾਂ 'ਤੇ ਮਕਾਨ ਬਣਾਓ, ਨੈਚੁਰਲ ਕੁਦਰਤੀ ਜਿਹੜੀ ਹੈ ਨਾ ਅੱਲਾਹ ਤਾਲਾ ਦੀ ਖੂਬਸੂਰਤੀ ਉਹਨੂੰ ਖਤਮ ਨਹੀਂ ਕਰਨਾ ਚਾਹੀਦਾ। ਠੀਕ ਹੈ ਜੀ, ਹਾਂ ਜੀ, ਮੈਂ ਇੱਕ ਜਿਹੜਾ ਵੇ ਬੜਾ ਜ਼ਬਰਦਸਤ ਵਿਊ ਕੋਲ ਆਇਆ ਵਾ, ਇਹ ਤੁਹਾਨੂੰ ਵਿਊ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ ਸੀ। ਠੀਕ ਹੈ ਜੀ, ਇਹ ਹੁਣ ਮੈਂ ਤੁਹਾਨੂੰ ਵਿਊ ਵੇਖਣਾ, ਮੇਰੇ ਪਿੱਛੇ ਤੁਹਾਨੂੰ ਵਿਊ ਨਜ਼ਰ ਆਵੇਗਾ। ਦੇਖੋ ਕਿਸ ਤਰ੍ਹਾਂ ਇਹਨਾਂ ਬੜੇ ਜ਼ਬਰਦਸਤ ਤਰੀਕੇ ਨਾਲ ਜਿਹੜਾ ਵੇ ਮੇਨਟੇਨ ਕੀਤਾ ਪਹਾੜੀਆਂ ਦੇ ਉੱਤੇ ਘਰ, ਅਤੇ ਜਿਕਣ ਸਾਡਾ ਸੇਮ ਮਰੀ ਵਾਲਾ ਇਲਾਕਾ ਕਰ ਲਓ ਜਾਂ ਸਾਡੇ ਜਿਹੜੇ ਨੇ ਨਾ ਕੇਪੀਕੀਏ ਦੇ ਇਲਾਕੇ ਜਾਂ ਕੋਈ ਪਹਾੜੀ ਇਲਾਕੇ ਨੇ ਸਾਡੇ, ਇਸੇ ਤਰ੍ਹਾਂ ਹੀ ਇਹਨਾਂ ਨੇ ਪਹਾੜੀਆਂ ਨੂੰ ਖਤਮ ਨਹੀਂ ਕੀਤਾ, ਮਗਰ ਇਹ ਵੇ ਕਿ ਉਹਨਾਂ ਦੇ ਉੱਤੇ ਹੀ ਜਿਹੜਾ ਵੇ ਮਕਾਨ ਬਣਾ ਦਿੱਤੇ ਨੇ ਬੜਾ ਜ਼ਬਰਦਸਤ। ਮੈਂ ਜੀ ਬੜਾ ਮੁਤਾਸਰ ਹੁੰਦਾ ਵਾ ਇਹਦੀਆਂ ਜਗ੍ਹਾ ਵੇਖ ਕੇ, ਮੈਨੂੰ ਵੈਸੇ ਵੀ ਇਹ ਜਗ੍ਹਾ ਵੇਖਣੇ ਦਾ ਬੜਾ ਸ਼ੌਂਕ ਹੈ, ਆਊਟਡੋਰ ਪਹਾੜੀ ਇਲਾਕੇ ਜਾਂ ਇਸ ਤਰ੍ਹਾਂ ਦੀ ਜਿਹੜੀਆਂ ਨਾ ਜਗ੍ਹਾ ਕੁਦਰਤੀ ਜਿਹੜੀ ਹੈ ਨੈਚੁਰਲ ਬਿਊਟੀ ਹੁੰਦੀ ਹੈ। ਅਤੇ ਇਹ ਇਲਾਕਾ ਜਿਹੜਾ ਨਾ ਇੱਧਰ ਮੈਂ ਆਉਂਦਾ ਵਾਂ ਅਕਸਰ ਆ ਕੇ ਜਿਹੜਾ ਵੇ ਨਾ ਮੈਨੂੰ ਇਹ ਇਲਾਕਾ ਬੜਾ ਖੂਬਸੂਰਤ ਲੱਗਦਾ, ਅਤੇ ਮੈਂ ਤੁਸੀਂ ਵੀ ਇੱਧਰ ਵਿਊ ਵੇਖੋ ਅਤੇ ਨਜ਼ਾਰਾ ਕਰੋ ਇਸ ਇਲਾਕੇ ਦਾ। ਮਈ ਦਾ ਮਹੀਨਾ ਅਤੇ ਬੜੀ ਸੋਹਣੀ ਹਰਿਆਲੀ ਅਤੇ ਸਬਜ਼ਾ ਜਿਹੜਾ ਵੇ ਉਹ ਇਹਨਾਂ ਦਰੱਖਤਾਂ 'ਤੇ ਆਏ ਆ, ਬੜੇ ਸੋਹਣੇ ਸੋਹਣੇ ਜਿਹੜੇ ਨੇ ਫੁੱਲ ਨਿਕਲੇ ਨੇ, ਅਤੇ ਜਿੱਥੇ ਵੇਖੋ ਬੜਾ ਹੀ ਦਿਲਕਸ਼ ਜਿਹਾ ਨਾ ਨਜ਼ਾਰਾ ਹੁੰਦਾ, ਕੈਸੇ ਪੌਦਿਆਂ ਉੱਤੇ ਜਿਹੜਾ ਵੇ ਇੱਕ ਜੋਬਨ ਆਏ ਆ, ਇੱਕ ਰੌਣਕ ਆਈ ਹੈ ਜਨਾਬ। ਹਾਂਜੀ, ਇਹ ਹੀ ਉਹ ਪਾਰਕ ਹੈ ਜਿਸ ਪਾਰਕ ਦਾ ਮੈਂ ਤੁਹਾਡੇ ਨਾਲ ਜ਼ਿਕਰ ਕਰਦਾ ਪਿਆ। ਵੇਖੋ ਕਿਸ ਤਰ੍ਹਾਂ ਜਿਹੜਾ ਵੇ ਨਾ ਆਸਤਾ ਆਸਤਾ ਕਰਕੇ ਇਸ ਪਾਰਕ ਦੀਆਂ ਰੌਣਕਾਂ ਵੀ ਬਹਾਲ ਹੋਣਾ ਸ਼ੁਰੂ ਹੋ ਗਈਆਂ ਨੇ, ਜਿਸ ਤਰ੍ਹਾਂ ਜਿਹੜਾ ਵੇ ਲਾਕਡਾਊਨ ਖਤਮ ਹੋਇਆ ਅਤੇ ਹੁਣ ਨਾਰਮਲ ਐਕਟੀਵਿਟੀ ਬੰਦਿਆਂ ਦੀ ਸ਼ੁਰੂ ਹੋ ਗਈ ਹੈ, ਬੰਦੇ ਪਾਰਕਾਂ ਵਿੱਚ ਆਉਣ ਲੱਗ ਪਏ ਨੇ। ਕੁਝ ਦਿਨ ਪਹਿਲਾਂ ਦੀ ਮੈਂ ਵੀਡੀਓ ਨਹੀਂ ਬਣਾਈ, ਅਗਰ ਬਣਾਈ ਹੁੰਦੀ ਤਾਂ ਤੁਹਾਨੂੰ ਮੈਂ ਦਿਖਾਉਂਦਾ ਕਿ ਇਹ ਇਲਾਕੇ ਇਤਨੇ ਕਿ ਸੁਨਸਾਨ ਸੀ ਕਿ ਇੱਥੇ ਨਾ ਕੋਈ ਬੰਦਾ ਨਾ ਕੋਈ ਬੰਦੇ ਦੀ ਜ਼ਾਤ ਨਜ਼ਰ ਆਉਂਦੀ ਸੀ।
ਠੀਕ ਹੈ, ਮਗਰ ਐਂ ਹੋਣਾ ਹੈ ਵੀ ਕਿ ਇੱਥੇ ਦੀਆਂ ਰੌਣਕਾਂ ਬਹਾਲ ਹੋ ਗਈਆਂ ਨੇ, ਇਹਨਾਂ ਨੇ ਆਪਣਾ ਇਤਿਹਾਤ ਕੀਤੀ ਹੈ, ਹੁਣ ਬੰਦੇ ਖੁਸ਼ ਨੇ, ਆਪਣੀ ਜ਼ਿੰਦਗੀ ਵਿੱਚ ਮਗਨ ਹੋ ਗਏ ਨੇ, ਠੀਕ ਹੈ, ਅਤੇ ਆਪਣੇ ਸੋਹਣੇ ਤਰੀਕੇ ਨਾਲ ਜ਼ਿੰਦਗੀ ਇੰਜੋਏ ਕਰ ਰਹੇ ਨੇ। ਹੁਣ ਮੈਂ ਤਾਂ ਤਕਰੀਬਨ 1-2 ਘੰਟਾ ਆਪਣਾ ਰੋਜ਼ੇ ਤੋਂ ਪਹਿਲਾਂ ਇੱਥੇ ਹੀ ਸਪੈਂਡ ਕਰਾਂਗਾ, ਕੋਈ ਥੋੜ੍ਹੀ ਦੇਰ ਇੱਥੇ ਬਵਾਂਦਾ ਅਤੇ ਕੋਈ ਥੋੜ੍ਹਾ ਦਿਲ ਭੁਲਾਵਾਂਗਾ। ਅਤੇ ਤੁਸੀਂ ਵੀ ਜਨਾਬ ਮੇਰੀ ਖੁਸ਼ਬਾਸ਼ ਰਹੋ, ਆਪਣਾ ਆਪਣੇ ਪਿਆਰਿਆਂ ਦਾ ਖਿਆਲ ਰੱਖੋ ਅਤੇ ਮੈਨੂੰ ਆਪਣੀਆਂ ਦੁਆਵਾਂ ਵਿੱਚ ਯਾਦ ਰੱਖੋ। ਅਤੇ ਤੁਹਾਨੂੰ ਮੈਂ ਇੱਕ ਵਾਰੀ ਇਹਦਾ ਜਿਹੜਾ ਵੀ ਨਾ ਇਸ ਪਾਰਕ ਦਾ ਮੁਕੰਮਲ ਵਿਊ ਅਤੇ ਮੁਕੰਮਲ ਨਜ਼ਾਰਾ ਕਰਵਾ ਦਿੰਦਾ ਵਾਂ, ਠੀਕ ਹੈ, ਅਤੇ ਅੱਲਾਹ ਤਾਲਾ ਦੁਨੀਆ 'ਚੋਂ ਕਰੋਨਾ ਵਾਇਰਸ ਨੂੰ ਖਤਮ ਕਰੇ ਅਤੇ ਆਪਣੀ ਤੁਸੀਂ ਅਤੇ ਅਸੀਂ ਰੋਜ਼ਮਰਾ ਦੀ ਜ਼ਿੰਦਗੀ ਨੂੰ ਨਾਰਮਲ ਤਰੀਕੇ ਨਾਲ ਗੁਜ਼ਾਰੀਏ। ਅਤੇ ਮਹੀਨਾ ਵੀ ਬੜਾ ਬਰਕਤਾਂ ਵਾਲਾ, ਜੇ ਦੁਆਵਾਂ ਸ਼ਾਵਾਂ ਕਰੋ ਅੱਲਾਹ ਪਾਕ ਸੁਣ ਲਵੇ ਦਾ, ਠੀਕ ਹੈ ਬਈ, ਸੱਚੇ ਦਿਲ ਨਾਲ ਕੀਤੀ ਤੋਬਾ ਅਤੇ ਸੱਚੇ ਦਿਲ ਨਾਲ ਕੀਤੀ ਦੁਆ ਜਿਹੜਾ ਵੀ ਨਾ ਅੱਲਾਹ ਦੀ ਜ਼ਾਤ ਕਦੀ ਵੀ ਰੱਦ ਨਹੀਂ ਕਰਦੀ ਹੈ। ਅਤੇ ਸਿਰਫ ਔਰ ਸਿਰਫ ਜਿਹੜਾ ਵੀ ਨਾ ਸਾਡੇ ਲੋਕਾਂ ਦੀਆਂ ਆਪਣੀਆਂ ਕੁਤਾਹੀਆਂ ਨੇ ਜਿਹਦੀ ਵਜ੍ਹਾ ਤੋਂ ਇਹ ਸਾਰਾ ਕੁਝ ਸਾਨੂੰ ਵੇਖਣ ਨੂੰ ਲੱਭਦਾ। ਅਤੇ ਤੁਸੀਂ ਜਨਾਬ ਮੇਰੀ ਇੱਕ ਵਾਰੀ ਪਾਰਕ ਦਾ ਵਿਊ ਕਰੋ ਅਤੇ ਮੈਨੂੰ ਦਿਓ ਇਜਾਜ਼ਤ। ਵੀਡੀਓ ਨੂੰ ਅਗਰ ਪਸੰਦ ਆਵੇ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਦੋਸਤਾਂ ਨਾਲ, ਅਤੇ ਮੇਰੇ ਚੈਨਲ 'ਤੇ ਜੇ ਤੁਸੀਂ ਨਵੇਂ ਆਏ ਹੋ ਤਾਂ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦਿਓ, ਕਿਉਂਕਿ ਮੈਂ ਨਵਾਂ ਵਲੋਗਰ ਹਾਂ ਅਤੇ ਤੁਸੀਂ ਮੇਰੀ ਹੌਸਲਾ ਅਫਜ਼ਾਈ ਕਰਨੀ ਹੈ ਜੀ, ਠੀਕ ਹੈ ਜੀ। ਅਤੇ ਆਇੰਦਾ ਵੀ ਇਸੇ ਤਰ੍ਹਾਂ ਸੋਹਣੀਆਂ ਸੋਹਣੀਆਂ ਵੀਡੀਓ, ਸੋਹਣੇ ਇਲਾਕੇ ਜਿਉਂ ਜਿਉਂ ਇਲਾਕੇ ਖੁੱਲ੍ਹਦੇ ਜਾਣਦੇ, ਜਿਉਂ ਜਿਉਂ ਮੈਂ ਵਿਜ਼ਿਟ ਕਰਾਂਗਾ ਤੁਹਾਨੂੰ ਉਹਨਾਂ ਇਲਾਕਿਆਂ ਦੀ ਵੀ ਸੈਰ ਕਰਾਵਾਂਗਾ। ਆਪਣਾ ਬਹੁਤ ਸਾਰਾ ਖਿਆਲ ਰੱਖਿਓ, ਆਪਣੇ ਪਿਆਰਿਆਂ ਦਾ ਬਹੁਤ ਸਾਰਾ ਖਿਆਲ ਰੱਖਿਓ, ਅਤੇ ਅੱਲਾਹ ਹਾਫਿਜ਼।